ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਸੋਮਜੀਤ ਹੇਅਰ। ਅਗਲਾ ਜਿਹੜਾ ਕੁਐਸਚਨ ਸੇਮ ਜਿਹੜੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਡਿਸਕਸ ਕੀਤੇ ਆ, ਉਹਦੇ ਅਗਲਾ ਪਾਰਟ ਜਿਹੜੇ ਕੁਐਸਚਨ ਸੀ ਉਹਨਾਂ ਬਾਰੇ ਗੱਲ ਕਰਦੇ ਹਾਂ। ਨੈਕਸਟ ਕੁਐਸਚਨ ਉਹਨਾਂ ਨੇ ਪੁੱਛਿਆ ਸੀਗਾ ਕਿ ਜਿਹੜਾ ਸੀ ਫੂਡ ਆ, ਜਦੋਂ ਤੁਸੀਂ ਉਹਨੂੰ ਫਰੀਜ਼ ਕਰਦੇ ਹੋ ਤਾਂ ਜਿਹੜੇ ਬੈਕਟੀਰੀਆ ਉਹ ਸਟਿਲ ਗਰੋ ਕਰਦੇ ਆ, ਇਹ ਸੇਮ ਕੁਐਸਚਨ ਉਹਨਾਂ ਨੇ ਪੁੱਛਿਆ ਉਹਦੇ ਵਿੱਚ। ਅਤੇ ਯੈਸ, ਦੇ ਗਰੋ, ਬਟ ਇੰਨੇ ਹਾਈ ਕੁਆਂਟਿਟੀ ਦੇ ਵਿੱਚ ਗਰੋ ਨਹੀਂ ਹੁੰਦੇ, ਬਟ ਬਹੁਤ ਹੀ ਮਿਨੀਮਲ ਕੁਆਂਟਿਟੀ ਦੇ ਵਿੱਚ ਗਰੋ ਹੁੰਦੇ ਆ, ਅਤੇ ਹੁੰਦੇ ਜ਼ਰੂਰ ਆ। ਅਗਰ ਤੁਹਾਡੇ ਕੂਲ ਰੂਮ ਦਾ ਟੈਂਪਰੇਚਰ 5.1 ਆ, ਰਾਈਟ, ਜਾਂ ਫਿਰ -1 ਆ, ਤੁਸੀਂ ਫਿਰ ਵੀ ਆਪਦਾ ਜਿਹੜਾ ਕੂਲ ਰੂਮ ਦੇ ਵਿੱਚ ਫੂਡ ਪਿਆ ਵਾ ਉਹਨੂੰ ਯੂਜ਼ ਕਰੋਗੇ? ਹਾਂਜੀ ਬਿਲਕੁਲ ਯੂਜ਼ ਕਰਾਂਗੇ। ਮੇਕ ਸ਼ੋਰ ਕਰਾਂਗੇ ਕਿ ਜਿਹੜਾ ਫੂਡ ਆ, ਸਭ ਤੋਂ ਪਹਿਲਾਂ ਉਹਦਾ ਟੈਂਪਰੇਚਰ ਚੈੱਕ ਕਰਾਂਗੇ। ਅਗਰ ਉਹਦਾ ਟੈਂਪਰੇਚਰ ਬਿਟਵੀਨ 0 to 5 degrees ਹੈਗਾ ਵਾ ਸਾਰੇ ਫੂਡ ਦਾ, ਸੋ ਕੁਇਕਲੀ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਐਂਡ ਮੇਕ ਸ਼ੋਰ ਕਰਾਂਗੇ ਕਿ ਟੈਂਪਰੇਚਰ ਕਿਉਂ ਆ, ਕੋਈ ਕੂਲ ਰੂਮ ਦਾ ਜਿਹੜਾ ਡੋਰ ਆ ਉਹ ਜ਼ਿਆਦਾ ਦੇਰ ਤੱਕ ਖੁੱਲ੍ਹਾ ਤਾਂ ਨਹੀਂ ਰਿਹਾ। ਇਹ ਚੀਜ਼ ਨੂੰ ਧਿਆਨ ਰੱਖ ਕੇ ਤਾਂ ਅਸੀਂ ਉਹਨੂੰ ਦੋ ਕਲੋਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਐਂਡ ਮੇਕ ਸ਼ੋਰ ਕਰਾਂਗੇ ਟੈਂਪਰੇਚਰ ਮੇਨਟੇਨ ਹੋਵੇ। ਐਂਡ ਜਿਹੜਾ ਅਗਰ ਫੂਡ -1 ਦੇ ਵਿੱਚ ਹੋ ਜਾਂਦਾ, ਮੋਸਟਲੀ ਵੈਜੀਜ਼ ਕਈ ਵਾਰੀ ਫਰੀਜ਼ ਹੋ ਜਾਂਦੀਆਂ, ਉਹਨਾਂ ਦੇ ਵਿੱਚ ਪਾਣੀ ਪੈ ਜਾਂਦਾ, ਉਹ ਡਿਪੈਂਡ ਕਰਦਾ ਕਿ ਤੁਸੀਂ ਯੂਜ਼ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਬਟ ਮੈਜੋਰਟੀ ਆਫ ਦਾ ਸਟਾਫ ਆਪਾਂ ਅਗਰ -1 degree ਟੈਂਪਰੇਚਰ ਹੋ ਜਾਂਦਾ ਤਾਂ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ, ਸੋ ਇਹ ਚੀਜ਼ ਦਾ ਧਿਆਨ ਰੱਖਿਓ। ਬਟ ਅਗਰ ਜਦੋਂ ਤੁਸੀਂ ਡਿਲੀਵਰੀ ਰਿਸੀਵ ਕਰਦੇ ਹੋ ਉਹਦਾ ਟੈਂਪਰੇਚਰ 5.1 ਹੁੰਦਾ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਹਾਊ ਲੌਂਗ ਦੈਟ ਫੂਡ ਇਜ਼ ਕੈਪਟ ਔਨ ਦੈਟ ਟੈਂਪਰੇਚਰ, ਫਿਰ ਤੁਸੀਂ ਬੈਟਰ ਸੇਫ ਸਾਈਡ ਉਹਨੂੰ ਰਿਜੈਕਟ ਕਰ ਸਕਦੇ ਹੋ। ਇਹ ਚੀਜ਼ ਦਾ ਧਿਆਨ ਰੱਖਿਓ। ਨੈਕਸਟ ਕੁਐਸਚਨ ਸੀਗਾ ਕਿ ਜਿਹੜੀ ਬੈਸਟ ਬਿਫੋਰ ਡੇਟ ਆ ਉਹ ਕਿਉਂ ਹੁੰਦੀ ਆ ਪ੍ਰੋਡਕਟ 'ਤੇ, ਠੀਕ ਹੈ, ਐਂਡ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਉਹ ਜਿਹੜਾ ਪ੍ਰੋਡਕਟ ਆ ਤੁਸੀਂ ਯੂਜ਼ ਕਰ ਰਹੇ ਹੋ ਗੁੱਡ ਆ ਤੁਹਾਡੇ ਵਾਸਤੇ? ਐਜ਼ ਆਪਾਂ ਇਹਨਾਂ ਬਾਰੇ ਆਪਾਂ ਬਹੁਤ ਪਹਿਲਾਂ ਵੀ ਗੱਲ ਕੀਤੀ ਹੈ, ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀਆਂ ਹੋਈਆਂ ਕਿ ਜਦੋਂ ਵੀ ਆਪਾਂ ਬੈਸਟ ਬਿਫੋਰ ਅਤੇ ਯੂਜ਼ ਬਾਏ ਡੇਟ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੁੰਦਾ ਕਿ ਜਿਹੜਾ ਬੈਸਟ ਬਿਫੋਰ ਆ ਉਸ ਡੇਟ ਤੱਕ ਉਹ ਵਾਲਾ ਪ੍ਰੋਡਕਟ ਬੈਸਟ ਆ, ਬਟ ਇਸ ਤੋਂ ਬਾਅਦ ਉਹ ਤੁਸੀਂ ਉਹਨੂੰ ਚੈੱਕ ਕਰਕੇ ਆਪਦੀ ਐਕਸਪੀਰੀਅੰਸ ਦੇ ਨਾਲ ਅਗਰ ਤੁਹਾਨੂੰ ਲੱਗ ਰਿਹਾ ਕਿ ਉਹ ਖਰਾਬ ਨਹੀਂ ਗਾ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹਾਂ, ਅਗਰ ਤੁਹਾਨੂੰ ਲੱਗ ਰਿਹਾ ਕਿ ਉਹ ਖਰਾਬ ਹੋ ਗਿਆ ਤਾਂ ਯੂ ਕੈਨ ਡਿਸਪੋਜ਼ ਇਟ। ਸੇਮ ਪੇ ਯੂਜ਼ ਬਾਏ ਡੇਟ ਦਾ ਮਤਲਬ ਹੁੰਦਾ ਕਿ ਉਸ ਡੇਟ ਤੱਕ ਉਹ ਜਿਹੜਾ ਪ੍ਰੋਡਕਟ ਆ ਉਹ ਹੈਲਥੀ ਆ, ਹਾਈਜੀਨ ਆ, ਤੁਸੀਂ ਉਹਨੂੰ ਖਾ ਸਕਦੇ ਹੋ, ਬਟ ਉਸ ਤੋਂ ਬਾਅਦ ਜਿਹੜੀ ਉਹਦੀ ਕੁਆਲਿਟੀ ਆ ਉਹ ਖਰਾਬ ਹੋ ਜਾਂਦੀ ਆ ਅਤੇ ਤੁਸੀਂ ਉਹਨੂੰ ਨਹੀਂ ਖਾ ਸਕਦੇ, ਈਵਨ ਤੁਸੀਂ ਯੂਜ਼ ਨਹੀਂ ਕਰ ਸਕਦੇ, ਸੋ ਇਹ ਦੋਨਾਂ ਦੇ ਵਿੱਚ ਡਿਫਰੈਂਸਿਸ ਹੈਗੇ ਆ। ਨੈਕਸਟ ਕੁਐਸਚਨ ਸੀਗਾ, ਤੁਸੀਂ ਕਿਚਨ ਤੋਂ ਦੂਰ ਕੈਮੀਕਲ ਕਿਉਂ ਸਟੋਰ ਕਰਦੇ ਆ? ਸਿੱਧਾ ਆਨਸਰ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਸਾਡਾ ਕੈਮੀਕਲ ਆ ਉਹ ਪ੍ਰਿਪਰੇਸ਼ਨ ਏਰੀਆ ਦੇ ਵਿੱਚ ਜਾਂ ਫੂਡ ਦੇ ਵਿੱਚ ਕੰਟਾਮੀਨੇਟ ਹੋਵੇ, ਤਾਂ ਕਰਕੇ ਪ੍ਰਿਪਰੇਸ਼ਨ ਏਰੀਆ ਤੋਂ ਜਾਂ ਕਿਚਨ ਤੋਂ ਦੂਰ ਸਟੋਰ ਕਰਦੇ ਆ। ਅਗਰ ਤੁਸੀਂ ਦੂਰ ਨਹੀਂ ਸਟੋਰ ਕਰਦੇ, ਤੁਸੀਂ ਇਹ ਵੀ ਕਹਿ ਸਕਦੇ ਹਾਂ ਕਿ ਅਸੀਂ ਡਿਸ਼ ਵਾਸ਼ ਏਰੀਏ ਥੱਲੇ ਸਟੋਰ ਕਰਦੇ ਹਾਂ ਤਾਂ ਕਿ ਇਹ ਸੇਫ ਆ, ਜਿੱਥੇ ਸਾਰੇ ਕੈਮੀਕਲ ਇੱਥੇ ਯੂਜ਼ ਹੁੰਦੇ ਆ, ਸੋ ਅਸੀਂ ਨਹੀਂ ਚਾਹੁੰਦੇ ਕਿ ਇਹ ਫੂਡ ਜਿੱਥੇ ਅਸੀਂ ਪ੍ਰਿਪਰੇਸ਼ਨ ਕਰਦੇ ਉੱਥੇ ਨੂੰ ਸਟੋਰ ਕਰੀਏ, ਉੱਥੇ ਈਜ਼ੀਲੀ ਇਹ ਫੂਡ ਦੇ ਨਾਲ ਕੰਟਾਮੀਨੇਟ ਹੋ ਸਕਦਾ ਅਤੇ ਸਾਡਾ ਫੂਡ ਪੋਇਜ਼ਨਸ ਹੋ ਸਕਦਾ, ਇਹ ਕਹਿ ਸਕਦੇ ਤੁਸੀਂ। ਹੁਣ ਅਗਲਾ ਕੁਐਸਚਨ ਜਿਹੜਾ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਇਹ ਵਾਲੇ ਪੁੱਛ ਰਹੇ ਨੇ ਕਿ ਕਿਹੜੇ ਤਰ੍ਹਾਂ ਦੇ ਤੁਸੀਂ ਮੀਟ ਯੂਜ਼ ਕਰ ਰਹੇ ਹੋ ਆਪਣੇ ਰੈਸਟੋਰੈਂਟ ਦੇ ਵਿੱਚ, ਸੋ ਤੁਹਾਨੂੰ ਇਹਨਾਂ ਬਾਰੇ ਨੌਲੇਜ ਹੋਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਅਸੈਸਰ ਤੁਹਾਨੂੰ ਇਹ ਪੁੱਛ ਰਿਹਾ ਕਿ ਕਿਹੜੇ ਮੀਟ ਤੁਸੀਂ ਯੂਜ਼ ਕਰਦੇ ਹੋ, ਕਿਹੜੇ ਤਰ੍ਹਾਂ ਦੇ ਕੱਟ ਯੂਜ਼ ਕਰਦੇ ਹੋ, ਕਿਹੜਾ ਪਾਰਟ ਆਫ ਐਨੀਮਲ ਮੀਟ ਯੂਜ਼ ਕਰਦੇ ਹੋ, ਔਰ ਕਿਹੜਾ ਚਿਕਨ ਬ੍ਰੈਸਟ ਯੂਜ਼ ਕਰਦੇ ਹੋ, ਜਾਂ ਫਿਰ ਚਿਕਨ ਲੈਗ ਯੂਜ਼ ਕਰ ਸਕਦੇ ਹੋ, ਜਾਂ ਫਿਰ ਡਰਮ ਸਟਿਕ ਯੂਜ਼ ਕਰਦੇ ਹੋ, ਐਨੀ ਐਕਸ ਵਾਈ ਜ਼ੈਡ ਪ੍ਰੋਡਕਟ ਜਿਹੜਾ ਵੀ ਤੁਸੀਂ ਕੱਟ ਯੂਜ਼ ਕਰਦੇ ਹੋ ਤੁਹਾਡੇ ਰੈਸਟੋਰੈਂਟ ਵਿੱਚ, ਅਕੋਰਡਿੰਗ ਟੂ ਯੋਰ ਮੈਨਿਊ ਤੁਹਾਨੂੰ ਉਹਨਾਂ ਬਾਰੇ ਨੌਲੇਜ ਹੋਣੀ ਚਾਹੀਦੀ। ਅਗਰ ਤੁਹਾਨੂੰ ਨਹੀਂ ਪਤਾ, ਤੁਸੀਂ ਆਪਦੇ ਸਪਲਾਇਰ ਨੂੰ, ਤੁਸੀਂ ਆਪਦੇ ਹੈੱਡ ਸ਼ੈੱਫ ਨੂੰ, ਤੁਹਾਡੇ ਸੁਪਰਵਾਈਜ਼ਰ ਨੂੰ ਜਾਂ ਮੈਨੇਜਰ ਨੂੰ ਪੁੱਛ ਸਕਦੇ ਹੋ। ਅਗਰ ਤੁਹਾਨੂੰ ਫਿਰ ਵੀ ਡਾਊਟ ਆ, ਤੁਸੀਂ ਬੁੱਚਰ ਸ਼ੌਪ 'ਤੇ ਜਾ ਕੇ ਪੁੱਛ ਸਕਦੇ ਹੋ ਉਹਨਾਂ ਨੂੰ, ਸੋ ਫੋਰ ਯੋਰ ਕਨਵੀਨੀਅੰਸ। ਨੈਕਸਟ ਕੁਐਸਚਨ ਸੀਗਾ ਕਿ ਮੀਟ ਨੂੰ ਕਿੰਨਾ ਟਾਈਮ ਲੱਗਦਾ ਕੁੱਕ ਹੋਣ ਵਾਸਤੇ? ਹੁਣ ਜੇ ਆਪਾਂ ਗੱਲ ਕਰੀਏ ਅੱਡ ਅੱਡ ਮੀਟ ਦਾ ਅੱਡ ਅੱਡ ਟਾਈਮ ਲੱਗਦਾ ਵਾ। ਜੇ ਆਪਾਂ ਹੁਣ ਚਿਕਨ ਦੀ ਗੱਲ ਕਰੀਏ, ਚਿਕਨ ਨੂੰ 45 minutes ਤੋਂ ਲੈ ਕੇ 1.5 ਘੰਟੇ ਜਾਂ 2 ਘੰਟੇ ਦੇ ਵਿੱਚ ਚਿਕਨ ਕੁੱਕ ਹੋ ਜਾਂਦਾ ਵਾ ਈਜ਼ੀਲੀ, ਲਾਈਕ ਜੇ ਹਾਰਡ ਪਾਰਟ ਵੀ ਆ, ਠੀਕ ਹੈ। ਜੇ ਆਪਾਂ ਗੱਲ ਕਰੀਏ
ਮੀਟਸ ਦੀ ਹੁਣ ਡਿਪੈਂਡ ਕਰਦਾ ਕਿ ਕਿਹੜੇ ਮੀਟ ਕੱਟ ਯੂਜ਼ ਕਰ ਰਹੇ ਹਾਂ। ਅਗਰ ਸੋਫਟ ਮੀਟ ਕੱਟਸ ਯੂਜ਼ ਕਰ ਰਹੇ ਹਾਂ ਤਾਂ ਇਹਦਾ ਮਤਲਬ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੇ, ਵਿਦਇਨ ਏ 1-2 ਆਵਰਸ ਦੇ ਵਿੱਚ ਉਹ ਈਜ਼ੀਲੀ ਪ੍ਰਪੇਅਰ ਹੋ ਜਾਂਦੇ ਆ। ਬਟ ਜੇ ਟਫ ਮੀਟ ਕੱਟਸ ਜੋ ਅਸੀਂ ਯੂਜ਼ ਕਰਦੇ ਹੋ, ਜਿਹੜੇ ਟਾ ਜਿੱਦਾਂ ਲੈਮ ਸ਼ੈਂਕ ਹੋ ਗਿਆ, ਇਹ ਵਾਲੇ ਜ਼ਿਆਦਾ ਟਾਈਮ ਲੈਂਦੇ ਆ ਕੁੱਕ ਹੋਣ ਨੂੰ, ਅਤੇ ਇਹਨਾਂ ਨੂੰ 3-4 to 6 ਘੰਟੇ ਵੀ ਲੱਗ ਸਕਦੇ ਆ, ਈਵਨ 3-4 ਘੰਟੇ ਵੀ ਲੱਗ ਸਕਦੇ ਆ। ਸੋ ਡਿਪੈਂਡ ਤੁਸੀਂ ਕਿਹੜੇ ਕਿਹੜੇ ਕੱਟ ਯੂਜ਼ ਕਰਦੇ ਹੋ। ਅਗਰ ਨੋਰਮਲੀ ਕਰੀ ਵਾਸਤੇ ਆਪਾਂ ਮੀਟ ਯੂਜ਼ ਕਰਦੇ ਹਾਂ, ਸੋ 45 minutes to 1.5 hours ਦੇ ਵਿੱਚ ਈਜ਼ੀਲੀ ਮੀਟ ਕੁੱਕ ਹੋ ਜਾਂਦਾ ਵਾ, ਚਾਹੇ ਉਹ ਲੈਮ ਆ, ਚਾਹੇ ਪੋਰਕ ਆ, ਚਾਹੇ ਉਹ ਬੀਫ ਆ। ਬੀਫ ਕੈਨ ਬੀ 2 hours, ਬਟ ਰਫਲੀ 45 minutes to 1.5 hours ਦੇ ਵਿੱਚ ਉਹ ਕੁੱਕ ਹੋ ਜਾਂਦਾ। ਚਿਕਨ ਮੋਸਟਲੀ 30 to 45 minutes ਔਰ ਈਵਨ ਵਿਦਇਨ ਏ 1 hour ਦੇ ਵਿੱਚ ਕੁੱਕ ਹੋ ਜਾਂਦਾ। ਸੋ ਫਿਰ ਮੈਂ ਅਗੇਨ ਕਹਿ ਰਿਹਾ ਕਿ ਡਿਪੈਂਡ ਕਰਦਾ ਕਿ ਤੁਸੀਂ ਕਿਹੜਾ ਮੀਟ ਕੱਟ ਯੂਜ਼ ਕਰਦੇ ਹੋ, ਉਹਦੇ ਅਕੋਰਡਿੰਗ ਤੁਸੀਂ ਆਨਸਰ ਕਰ ਸਕਦੇ ਹੋ। ਤੁਸੀਂ ਕਿੱਦਾਂ ਚੈੱਕ ਕਰਦੇ ਹੋ ਕਿ ਜਿਹੜਾ ਤੁਹਾਡਾ ਮੀਟ ਆ ਉਹ ਪ੍ਰੋਪਰਲੀ ਕੁੱਕ ਹੋ ਗਿਆ? ਪਹਿਲਾ ਚੀਜ਼ ਹੈਗੀ ਹੈ ਕਿ ਤੁਸੀਂ ਇੰਟਰਨਲ ਟੈਂਪਰੇਚਰ ਚੈੱਕ ਕਰਦੇ ਹੋ, ਦੂਜਾ ਤੁਸੀਂ ਇਹ ਕਰਦੇ ਹੋ ਵਿੱਚ ਕੱਟ ਲਾ ਕੇ ਦੇਖ ਸਕਦੇ ਹੋ, ਤੀਜਾ ਤੁਸੀਂ ਇਹ ਕਰ ਸਕਦੇ ਹੋ ਕਿ ਤੁਸੀਂ ਉਹਨੂੰ ਬਾਈਟ ਕਰਕੇ ਦੇਖ ਸਕਦੇ ਹੋ ਜਾਂ ਖਾ ਕੇ ਦੇਖ ਸਕਦੇ ਹੋ ਕਿ ਉਹ ਟੈਂਡਰ ਇਨਫ ਹੋ ਗਿਆ। 3 ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਮੀਟ ਨੂੰ ਚੈੱਕ ਕਰ ਸਕਦੇ ਹੋ ਕਿ ਮੀਟ ਇੰਟਰਨਲੀ ਕੁੱਕ ਹੋਇਆ ਕਿ ਨਹੀਂ ਹੋਇਆ। ਨੈਕਸਟ ਕੁਐਸਚਨ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਕਿਹੜਾ ਥਰਮਾਮੀਟਰ ਯੂਜ਼ ਕਰਦੇ ਹੋ। ਸੋ ਇੱਦਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਰੈਸਟੋਰੈਂਟ ਦੇ ਵਿੱਚ ਕਿਹੜੇ ਥਰਮਾਮੀਟਰ ਤੁਸੀਂ ਯੂਜ਼ ਕਰਦੇ ਹੋ। ਪ੍ਰੋਬ ਥਰਮਾਮੀਟਰ, ਇਨਫਰਰੈੱਡ ਥਰਮਾਮੀਟਰ, 2 ਤਰ੍ਹਾਂ ਦੇ ਥਰਮਾਮੀਟਰ ਹੁੰਦੇ ਆ। ਇਨਫਰਰੈੱਡ ਜਿਹੜਾ ਕਿ ਲੇਜ਼ਰ ਵਾਲਾ ਹੁੰਦਾ, ਔਰ ਪ੍ਰੋਬ ਜਿਹੜਾ ਕਿ ਨਿਬ ਵਾਲਾ ਹੁੰਦਾ। ਤੁਹਾਨੂੰ ਦੋਨੋਂ ਪਤਾ ਹੋਣਾ ਚਾਹੀਦਾ ਕਿੱਦਾਂ ਯੂਜ਼ ਕਰਦੇ ਆ, ਕਿੱਦਾਂ ਕਲੀਨ ਕਰਦੇ ਆ। ਸੋ ਉਹਨਾਂ ਦਾ ਧਿਆਨ ਰੱਖਿਓ ਪਲੀਜ਼। ਕਈ ਵਾਰੀ ਕੀ ਹੁੰਦਾ, ਸੈਸਰ ਆਉਂਦਾ ਵਾ ਔਰ ਤੁਹਾਡਾ ਜਿਹੜਾ ਪ੍ਰੋਬ ਹੁੰਦਾ ਆਪਾਂ ਕਦੀ ਚੈੱਕ ਹੀ ਨਹੀਂ ਕੀਤਾ ਹੁੰਦਾ, ਉਹਦੀ ਜਿਹੜੀ ਬੈਟਰੀ ਹੁੰਦੀ ਆ ਉਹ ਕੰਮ ਨਹੀਂ ਕਰਦੀ ਹੁੰਦੀ ਜਾਂ ਫਿਰ ਖਤਮ ਹੁੰਦੀ ਆ। ਸੋ ਤੁਹਾਨੂੰ ਉਹਦੇ ਬਾਰੇ ਧਿਆਨ ਰੱਖਣਾ ਚਾਹੀਦਾ ਔਰ ਰੈਗੂਲਰਲੀ ਯੂਜ਼ ਕਰਨ ਦੀ ਹੈਬਿਟ ਰੱਖੋ। ਅਸੈਸਰ ਤੁਹਾਨੂੰ ਕਿਚਨ 'ਚ ਪੁੱਛ ਵੀ ਸਕਦਾ ਕਿ ਤੁਸੀਂ ਮੈਨੂੰ ਯੂਜ਼ ਕਰਕੇ ਦਿਖਾਓ। ਸੋ ਸਟਾਰਟ ਯੂਜ਼ਿੰਗ ਇਟ ਅਗਰ ਤੁਸੀਂ ਨਾ ਯੂਜ਼ ਕਰਦੇ। ਫਿਰ ਤੁਹਾਨੂੰ ਪੁੱਛਦੇ ਤੁਸੀਂ ਕਿਹੜੇ ਆਪਣੇ ਰੈਸਟੋਰੈਂਟ 'ਚ ਕਿਹੜੇ ਪ੍ਰੋਡਕਟ ਯੂਜ਼ ਕਰਦੇ ਹੋ, ਕਿੱਥੋਂ ਲੈਂਦੇ ਹੋ, ਕਿਹੜੇ ਸਪਲਾਇਰ ਨੇ, ਕਿੱਦਾਂ ਉਹਨਾਂ ਦੇ ਨਾਮ ਨੇ, ਵੇਗਨ ਆ ਜਾਂ ਗਲੂਟਨ ਫਰੀ ਆ, ਇੱਦਾਂ ਦੇ ਕੁਐਸਚਨ ਤੁਹਾਨੂੰ ਅਸੈਸਰ ਕਰ ਸਕਦਾ ਵਾ ਅਗਰ ਤੁਸੀਂ ਕੋਈ ਟਾਸਕ ਕਰਦੇ ਹੋ। ਸੋ ਮੇਕ ਸ਼ੋਰ ਕਰੋ ਉਹਨਾਂ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਤੁਹਾਡੇ ਡਰਾਈ ਗੁੱਡਸ ਜਾਂ ਤੁਹਾਡੇ ਸਪਲਾਇਰਸ ਜਾਂ ਤੁਹਾਡੇ ਬ੍ਰਾਂਡ ਕਿਹੜੇ ਕਿਹੜੇ ਆ, ਕਿੱਥੋਂ ਆਉਂਦੇ ਆ ਔਰ ਕਾਹਦੇ ਕਾਹਦੇ ਵਿੱਚ ਤੁਸੀਂ ਯੂਜ਼ ਕਰਦੇ ਹੋ, ਇਹਦੇ ਬਾਰੇ ਤੁਹਾਨੂੰ ਨੌਲੇਜ ਹੋਣੀ ਜ਼ਰੂਰ ਆ। ਨੈਕਸਟ ਕੁਐਸਚਨ ਪੁੱਛਿਆ ਸੀਗਾ ਉਹਨਾਂ ਦੇ ਰੈਸਟੋਰੈਂਟ ਦੇ ਵਿੱਚ ਪੀਟਾ ਬ੍ਰੈਡ ਯੂਜ਼ ਹੁੰਦਾ ਵਾ। ਅਗਰ ਤੁਹਾਡੇ ਰੈਸਟੋਰੈਂਟ ਦੇ ਵਿੱਚ ਪੀਟਾ ਬ੍ਰੈਡ ਤੁਸੀਂ ਯੂਜ਼ ਕਰਦੇ ਹੋ, ਜਿੱਦਾਂ ਮੈਂ ਗਲੂਟਨ ਫ੍ਰੀ ਹਾਂ, ਤਾਂ ਤੁਸੀਂ ਮੈਨੂੰ ਪੀਟਾ ਬ੍ਰੈਡ ਸਰਵ ਕਰੋਗੇ? ਤੁਹਾਡਾ ਆਨਸਰ ਹੋਣਾ ਚਾਹੀਦਾ ਨਹੀਂ, ਅਸੀਂ ਨਹੀਂ ਕਰਾਂਗੇ, ਕਿਉਂਕਿ ਪੀਟਾ ਬ੍ਰੈਡ ਦੇ ਵਿੱਚ ਗਲੂਟਨ ਹੁੰਦਾ। ਤੁਹਾਨੂੰ ਅਸੀਂ ਉਹਦੀ ਜਗ੍ਹਾ ਮਿੱਸੀ ਰੋਟੀ ਦੇ ਦਾਂਗੇ, ਤੁਹਾਨੂੰ ਉਹਦੀ ਜਗ੍ਹਾ ਅਸੀਂ ਗਲੂਟਨ ਫ੍ਰੀ ਨਾਨ ਦੇ ਦਾਂਗੇ, ਉਹਦੀ ਜਗ੍ਹਾ ਤੁਹਾਨੂੰ ਰਾਈਸ ਦੇ ਦਾਂਗੇ, ਉਹਦੀ ਜਗ੍ਹਾ ਤੁਹਾਨੂੰ ਕੁਛ ਡੋਸਾ ਬਣਾ ਕੇ ਦੇ ਦਾਂਗੇ। ਮੇਕ ਸ਼ੋਰ ਕਰਾਂਗੇ ਇੱਦਾਂ ਦੀ ਆਈਟਮ ਦਈਏ ਕਿ ਜਿਹਦੇ ਵਿੱਚ ਗਲੂਟਨ ਨਾ ਹੋਵੇ, ਕਿਉਂਕਿ ਅਗਰ ਉਹਨੂੰ ਗਲੂਟਨ ਵਾਲੇ ਬੰਦੇ ਨੂੰ ਅਗਰ ਆਪਾਂ ਪੀਟਾ ਬ੍ਰੈਡ ਸਰਵ ਕਰਦੇ ਹਾਂ ਜਾਂ ਨੋਰਮਲ ਨਾਨ ਸਰਵ ਕਰਦੇ ਹਾਂ, ਇਟ ਕੈਨ ਬੀ ਏ ਮੇਜਰ ਇਸ਼ੂ। ਸੋ ਤੁਸੀਂ ਨਹੀਂ ਕਰ ਸਕਦੇ। ਬੈਸਟ ਟੈਂਪਰੇਚਰ ਕੀ ਆ ਬੋਇਲਿੰਗ ਵਾਟਰ ਦਾ, ਉਹਨਾਂ ਨੇ ਪੁੱਛਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਅਗਰ ਤੁਹਾਨੂੰ ਨਹੀਂ ਪਤਾ ਪਲੀਜ਼ ਕਮੈਂਟ ਕਰਕੇ ਵੀਡੀਓ 'ਤੇ ਦੱਸੋ ਕਿ ਬੈਸਟ ਬੋਇਲਿੰਗ ਟੈਂਪਰੇਚਰ ਕੀ ਆ, ਇਹ ਮੈਥਡ ਜਿਹੜਾ ਬੋਇਲਿੰਗ ਟੈਂਪਰੇਚਰ ਹੁੰਦਾ। ਅਗਰ ਨਹੀਂ ਪਤਾ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗਾ ਕਿ ਕੀ ਹੁੰਦਾ ਇਹਦਾ, ਠੀਕ ਹੈ। ਐਂਡ ਹਾਊ ਡੂ ਯੂ ਕਿਲ ਦਾ ਬੈਕਟੀਰੀਆ, ਤੁਸੀਂ ਬੈਕਟੀਰੀਆ ਕਿੱਦਾਂ ਕਿਲ ਕਰ ਸਕਦੇ ਹੋ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, 2 ਤਰੀਕਿਆਂ ਨਾਲ ਬੈਕਟੀਰੀਆ ਕਿਲ ਕਰ ਸਕਦੇ ਹਾਂ। ਪਹਿਲਾ ਹੈਗਾ ਕਿ ਆਪਾਂ ਸੈਨੀਟਾਈਜ਼ਰ ਯੂਜ਼ ਕਰਕੇ ਬੈਕਟੀਰੀਆ ਨੂੰ ਕਿਲ ਕਰ ਸਕਦੇ ਹਾਂ। ਦੂਜਾ ਹੈਗਾ ਕਿ ਫੂਡ ਨੂੰ ਆਪਾਂ ਹਾਈ ਟੈਂਪਰੇਚਰ 'ਤੇ ਕੁੱਕ ਕਰਕੇ ਬੈਕਟੀਰੀਆ ਕਿਲ ਕਰ ਸਕਦੇ ਹਾਂ। ਬਟ ਕੂਲ ਰੂਮ ਦੇ ਵਿੱਚ ਰੱਖ ਕੇ ਜਾਂ ਫਰੀਜ਼ਰ ਦੇ ਵਿੱਚ ਰੱਖ ਕੇ ਆਪਾਂ ਸਿਰਫ ਉਹਨਾਂ ਨੂੰ ਮਿਨੀਮਾਈਜ਼ ਕਰ ਸਕਦੇ ਹਾਂ, ਬਟ ਕਿਲ ਨਹੀਂ ਕਰ ਸਕਦੇ। ਤੁਸੀਂ ਕਿਹੜਾ ਟੈਂਪਰੇਚਰ ਰਿਕਮੈਂਡ ਕਰਦੇ ਹੋ ਜਿਹੜਾ ਚਿਕਨ ਕੁੱਕ ਹੋਵੇ ਪ੍ਰੋਪਰਲੀ? ਇਹ ਕੁਐਸਚਨ ਬਹੁਤ ਜਾਣਿਆਂ ਤੋਂ ਪੁੱਛਿਆ ਜਾ ਰਿਹਾ ਔਰ ਹਰ ਵਾਰੀ ਪੁੱਛਿਆ ਜਾਂਦਾ। ਇੰਟਰਨਲ ਟੈਂਪਰੇਚਰ ਕੀ ਹੁੰਦਾ ਚਿਕਨ ਦਾ ਕੁੱਕ ਦਾ, ਜਾਂ ਫਿਰ ਚਿਕਨ ਕਿਹੜੇ ਟੈਂਪਰੇਚਰ 'ਤੇ ਕੁੱਕ ਹੁੰਦਾ ਵਾ? ਸੋ ਤੁਸੀਂ ਕਹਿ ਸਕਦੇ ਹੋ 75 degrees ਚਿਕਨ ਦਾ ਕੁੱਕ ਟੈਂਪਰੇਚਰ ਹੋਣਾ ਚਾਹੀਦਾ ਵਾ ਇੰਟਰਨਲ, ਠੀਕ ਹੈ। ਸੋ ਇਹ ਵਾਲੇ ਕੁਐਸਚਨ ਸੀਗੇ ਸੈਕਿੰਡ ਪਾਰਟ ਦੇ। ਇਸ ਤੋਂ ਬਾਅਦ ਇੱਕ ਹੋਰ ਪਾਰਟ ਹੈਗਾ, ਉਹਦੀ ਮੈਂ ਵੀਡੀਓ ਇਸ ਤੋਂ ਬਾਅਦ ਅਪਲੋਡ ਕਰਾਂਗਾ। ਅਗਰ ਤੁਹਾਨੂੰ ਇਹ ਕੁਐਸਚਨਾਂ ਦੇ ਵਿੱਚ ਹੈਲਪ ਹੋ ਰਹੀ ਹੈ ਤਾਂ ਮੇਕ ਸ਼ੋਰ ਕਰੋ ਤੁਸੀਂ ਇਹਨਾਂ ਨੂੰ ਦੇਖਣਾ ਨਾ ਭੁੱਲਣਾ।
ਅਗਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਚੈਨਲ। ਅਗਰ ਤੁਹਾਡਾ ਕੋਈ ਕੁਐਸਚਨ ਹੈਗਾ ਤੁਸੀਂ ਕਮੈਂਟ ਦੇ ਵਿੱਚ ਲਿਖ ਦਿਓ। ਅਗਰ ਤੁਸੀਂ ਕਿਸੇ ਚੀਜ਼ਾਂ ਦੀ ਸਪੋਰਟ ਕਰਨੀ ਚਾਹੁੰਦੇ ਹੋ, ਤੁਹਾਨੂੰ ਲੱਗ ਰਿਹਾ ਕਿ ਮੈਂ ਵਧੀਆ ਵੀਡੀਓ ਬਣਾ ਰਿਹਾ ਹਾਂ, ਵੀਡੀਓ ਦੇ ਥੱਲੇ ਇੱਕ ਥੈਂਕਸ ਦਾ ਆਪਸ਼ਨ ਹੈਗਾ, ਤੁਸੀਂ ਆਪਸ਼ਨ ਦੇ ਕੇ ਸਾਨੂੰ ਸਪੋਰਟ ਕਰ ਸਕਦੇ ਹੋ ਅਤੇ ਤੁਹਾਨੂੰ ਮਿਲਦੇ ਹਾਂ ਅਸੀਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।